ਉਹ ਕਹਿੰਦੇ ਆ ਨਾ ਕਹਿੰਦਾ ਜਿੰਨਾ ਚਿਰ ਸਾਡਾ ਟਾਈਮ ਨਹੀਂ ਹੁੰਦਾ ਚਾਹੇ ਹਾਥੀ ਲੰਘ ਜੇ ਜਦੋਂ ਸਾਡਾ ਟਾਈਮ ਆ ਗਿਆ ਪੁੱਤ ਪੱਤਾ ਨਹੀਂ ਹਿੱਲਣ ਦਿੰਦੇ ਪਰ ਛੱਡੋ ਲਿਫਾਫੇ ਇੱਕ ਅੱਧੀ ਵਾਰੀ ਫੂਕਦੇ ਹੁਣ ਸਾਰੀ ਵਾਰੀ ਨਹੀਂ ਫੂਕਦੇ ਜਿਹੜਾ ਪਿਆਰ ਕਰਦਾ ਉਹਨੂੰ ਪਿਆਰ ਕਰੋ ਜਿਹੜਾ ਨਹੀਂ ਕਰਦਾ ਫਿਰ ਢਾਲੋ ਆਹੀ ਸਕੀਮ ਆ ਬਣੀ ਸਾਰੇ ਆਪਣਾ ਤਾਂ ਕੰਮ ਹੀ ਹੈ ਆਪਣਾ ਕਲਾ ਕੁਲਾ ਕਰੀ ਨਾਲ ਬੜਾ ਮਕਸਦ ਨਹੀਂ ਆਪਾਂ ਤਾਂ ਘੇਰ ਘੇਰੀ ਦੇਖਣਾ ਵੀ ਆਜੋ ਜਿਹਨੇ ਹੁਣ हाँ जी दोस्तों सत श्री अकाल पंजाबी सिंगर ते पंजाब दीआं दो तीन वड्डीआं अपडेट्स लैके तुहाडे सामने हाजिर होए हाँ। शुरुआत करदे हां पंजाबी म्यूजिक इंडस्ट्री तो। दोस्तों सोशल मीडिया ते तां सिद्धू मूसेवाले दी एल्बम की सब तो ज़्यादा चर्चा है। 25 गाणिआं दे दोस्तों ऐलान हो चुके हैं। सिद्धू मूसेवाले ने कुछ गाने स्किट किए हैं पर दोस्तों इस दे बावजूद भी हले फैनां नूं इह जानकारी नहीं मिली कि आखिर कदों आ रही है सिद्धू मूसेवाले दी एल्बम। ना ही सिद्धू मूसेवाला कुछ दस रहा है ते ना ही सिद्धू मूसेवाले दी ऑफिशियल टीम गोल्ड मीडिया इस बारे कोई जानकारी दे रही है। जबकि दोस्तों 25 गाणिआं दे पोस्टर स्किट गाणिआं नूं छड्ड के सारिआं दे पोस्टर आ चुके ने ते दोस्तों इसे दी ही चर्चा आपां होर करांगे पर उस तों पहलां सिद्धू मूसेवाले दे दोस्त एमी विर्क उस दा इत्थे असीं जिक्र जरूर करना चाहवांगे। दोस्तों सिद्धू मूसेवाला एमी विर्क ते मनिंदर बुट्टर तुसीं तिन्नां नूं इकट्ठिआं नूं भी देखिआ होवेगा ते दोस्तों उदों कहा जा रहा सी कि इन्हां दा कोई प्रोजैक्ट आ रहा है पर दोस्तों कोई ऑफिशियल जानकारी नहीं सी आई ते हुण मुद्दे दी गल ते आपां आउंदे हां कि एमी विर्क दा हाल ही इक नवां गाणा रिलीज़ होया है ते दोस्तों जिस विच कि सविताज बराड जी जो कि सिद्धू मूसेवाले दी मूसा जट फिल्म विच भी नजर आने वाली है वह इस गाने विच एज ए मॉडल काम कर रही है ते दोस्तों सिद्धू मूसेवाले दी ऑफिशियल टीम गोल्ड मीडिया इस दी प्रमोशन कर रही है ते दोस्तों तुसी इस गाने दी एक्टिंग तो ही पता लगा सकते हो कि मूसा जट फिल्म विच सविताज बराड जी दी एक्टिंग किदां दी हो सकती है ते दोस्तों सविताज बराड जी ने जदों सिद्धू मूसेवाले बारे पुछया गया सी तां उसने यही कहा सी कि वह बहुत नाइस परसन ने उन्हां दे गाणिआं विच ते उन्हां दी असल रियलिटी विच बहुत ज्यादा फर्क है ते दोस्तों फिलहाल तां यही गल है कि सिद्धू मूसेवाले ने अपने FB अकाउंट ते इन्हां दा गाना शेयर किया है एमी विर्क ते सविताज बराड जी दा। दोस्तों हुण सिद्धू मूसेवाला अपने इंस्टाग्राम ते अपने दोस्तां मित्रां दे कट गाने शेयर करता है पर दूजे सोशल मीडिया अकाउंट जिवें कि FB इन्हां ते सिद्धू मूसेवाले दी ऑफिशियल टीम गोल्ड मीडिया जो देखरेख करती है इन्हां ते सिद्धू मूसेवाले दे दोस्तां दे गाने शेयर करती रहिंदी है ते दोस्तों कुलवीर चिंज दा भी नवां गाणा आया है। सिद्धू मूसेवाले दा बहुत वधिया मित्र है ते सिद्धू मूसेवाले दा भी जदों गाणा आउंदा है उह शेयर करदा है ते उस दा भी नवां गाणा आया है जिस दी सपोर्ट कीती है सिद्धू मूसेवाले दी ऑफिशियल टीम ने ते सिद्धू ने भी इस नूं अपने FB अकाउंट ते शेयर कीता है ते दोस्तों हुण गल करदे हां सिद्धू मूसेवाले दी एल्बम दे म्यूजिक प्रोड्यूसरां बारे। सब तो ज्यादा गाणे दा दोस्तों म्यूजिक दित्ता है किड ने ते दोस्तों एक सनी डेंस म्यूजिक ओह भी सिद्धू मूसेवाले दी मूसा टेप ते कम कर रिहा है। उस दे भी म्यूजिक वाले कई गाणे इस एल्बम विच आ रहे हन ते दोस्तों सिद्धू मूसेवाले दा फेवरेट म्यूजिक प्रोड्यूसर किड ते सनी डेंस म्यूजिक ए हाल ही इकट्ठे होए सन ते दोस्तों उन्हां ने पोस्ट पाउंदे होए ए गल कही है कि असीं इत्थे गेम चेंज करन आए हां ना कि ही सेम ही गेम खेडना ते दोस्तों बहुत सारियां उम्मीदां ने इन्हां दे म्यूजिक तों। सिद्धू मूसेवाले दी जो पहली एल्बम आई सी PVX बन जो बिलबोर्ड चार्ट ते ट्रेंड कीती सी वर्ल्ड वाइड पूरी तक पाई सी सिद्धू मूसेवाले नूं बहुत ज्यादा फायदा होया सी उस एल्बम तों ते दोस्तों उस एल्बम विच सी बिग वर्ड दा म्यूजिक ते दोस्तों हुण जो एल्बम है इस विच ज्यादातर गाणे दा म्यूजिक दित्ता है किड ने। सो जिस करके ही दोस्तों बहुत ज्यादा प्रेशर है किड वर्ल्ड वाइड ते भी बहुत सारे लोग उस नूं मैसेज करके कह रहे हन उस दीआं पोस्टां हेठ कमेंट भी आ रहे ने कि भरा तेरा म्यूजिक सानूं बिग वर्ड तों ज्यादा वधिया चाहीदा है ते दोस्तों तुसीं इत्थों ही अंदाजा लगा लो जो बिग वर्ड दे म्यूजिक वाले गाने सन सिद्धू मूसेवाले दी स्टेप विच ओह सिद्धू मूसेवाले ने चेंज करवा दिते दुबारा उन्हां ते कम करवाया ते जिस करके ही हुण किड वर्ल्ड वाइड ते थोड़ा जिहा प्रेशर ज्यादा बनिया होया है क्योंकि दोस्तों जो बिग वर्ड दे पुराने गाणिआं वाला म्यूजिक सी जटपुरा कैम गोट गाणा उन्हां नूं बहुत ज्यादा फैनां ने पसंद कीता सी ते दोस्तों जिवें कि हुण सिद्धू मूसेवाले दी बिग वर्ड नालों बाणी बंद हो गई ते किड होणा दा म्यूजिक सिद्धू मूसेवाले ने ऐड करवाया है जिस करके ही उस ते बहुत ज्यादा प्रेशर है ते दोस्तों तुहानूं की लगदा है फिर कि किड सिद्धू मूसेवाले दे फैनां दीआं उम्मीदां ते खरा उतरेगा बिग वर्ड नालों ज्यादा म्यूजिक वधिया दे पावेगा कि नहीं ये गल दोस्तों तुसीं कमेंट बॉक्स विच जरूर दस्सिओ। ते दोस्तों एक होर गल जो काफी चर्चा दा विषय है सोशल मीडिया ते स्नैपी बीट जेल गाने दा म्यूजिक दित्ता है सिद्धू मूसेवाले दे उसने पर दोस्तों ना ही सिद्धू मूसेवाले ने जेल गाने दा हाले तक ऐलान कीता है ते ना ही स्नैपी बीट जिस दा कि सिद्धू मूसेवाले दी एल्बम विच किसे गाने दा म्यूजिक है ना ही ओह हाले तक गाना ऐलान होया है जिस करके ही सोशल मीडिया ते दोस्तों थोड़ी जिही हलचल है कि स्नैपी बीट जिस दे म्यूजिक दे दोस्तों बहुत ज्यादा चर्चे ने उस नूं जदों इंस्टाग्राम QA विच इह पुछा गया सी कि तुसीं भी सिद्धू मूसेवाले दी एल्बम विच किसे गाने दा म्यूजिक दे रहे हो तां स्नैपी बीट ने कहा सी हां मेरे सिद्धू मूसेवाले नाल दो तीन गाने आने हन ते दोस्तों जो स्किट किए गाने हन कि उन्हां विच स्नैपी बीट दा म्यूजिक हो सकता है जां किसे होर म्यूजिक प्रोड्यूसर दे इन्हां विच गाने ने इह हले दोस्तों सस्पेंस बणिआ होया है सोशल मीडिया ते। पर दोस्तों हुण मेन गल तां सब तों ज्यादा इही है कि 25 गाणिआं दे ट्रैक ऐलान हो चुके हन आखिर कदों आवेगी
ਸਿੱਧੂ ਮੂਸੇਵਾਲੇ ਦੀ ਐਲਬਮ ਫੈਨ ਬਹੁਤ ਜ਼ਿਆਦਾ ਵੇਟ ਕਰ ਚੁੱਕੇ ਹਨ ਕੋਈ ਅਫੀਸ਼ੀਅਲ ਜਾਣਕਾਰੀ ਨਹੀਂ ਆ ਰਹੀ ਪਹਿਲਾਂ 6 ਅਪ੍ਰੈਲ ਬਾਰੇ ਕਹਿ ਰਹੇ ਸਨ ਹੁਣ 15 ਅਪ੍ਰੈਲ ਨੂੰ ਕਹਿ ਰਹੇ ਹਨ ਕਿ ਇਹ ਦਿਨ ਸਿੱਧੂ ਮੂਸੇਵਾਲਾ ਆਪਣੀ ਐਲਬਮ ਰਿਲੀਜ਼ ਕਰ ਸਕਦਾ ਹੈ ਪਰ ਦੋਸਤੋ ਦਰਅਸਲ ਗੱਲ ਇਹ ਹੈ ਕਿ ਇੱਕ ਹਫ਼ਤਾ ਤੱਕ ਘੱਟੋ ਘੱਟ ਪਹਿਲਾਂ ਸਿੱਧੂ ਮੂਸੇਵਾਲਾ ਇਹ ਗੱਲ ਲਾਈਵ ਆ ਕੇ ਦੱਸੇਗਾ ਹੀ ਕਿ ਆਖਰ ਮੈਂ ਹਾਲੇ ਤੱਕ ਕਿਉਂ ਨਹੀਂ ਐਲਬਮ ਰਿਲੀਜ਼ ਕੀਤੀ ਜਾਂ ਕਦੋਂ ਕਰਾਂਗਾ ਆਪਣੀ ਐਲਬਮ ਨੂੰ ਅਫੀਸ਼ੀਅਲ ਰਿਲੀਜ਼ ਤੇ ਦੋਸਤੋ ਹੁਣ ਸਿੱਧੂ ਮੂਸੇਵਾਲੇ ਦਾ ਪੁਰਾਣਾ ਦੋਸਤ ਸਨੀ ਮਲਟਨ ਉਸ ਦਾ ਇੱਥੇ ਅਸੀਂ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ ਇੱਕ ਗਾਣਾ ਆਇਆ ਸੀ ਉਸਦਾ ਹਾਲ ਹੀ ਜੋ ਕਿ ਇੰਗਲਿਸ਼ ਵਿੱਚ ਜ਼ਿਆਦਾ ਰੈਪ ਸੀ ਉਸਦਾ ਤੇ ਦੋਸਤੋ ਜੋ ਉਸਦੇ ਫੈਨ ਹਨ ਉਹ ਉਸਨੂੰ ਕਹਿ ਰਹੇ ਹਨ ਕਿ ਤੂੰ ਪੰਜਾਬੀ ਵਿੱਚ ਰੈਪ ਕਰ ਤੇ ਦੋਸਤੋ ਜਿਸ ਬਾਰੇ ਉਹ ਲਾਈਵ ਆਇਆ ਤੇ ਉਸਨੇ ਇਹ ਗੱਲ ਕਹੀ ਕਿ ਮੈਂ ਹੁਣ ਆਪਣੇ ਅਗਲੇ ਸਾਰੇ ਹੀ ਗਾਣੇ ਪੰਜਾਬੀ ਆਧਾਰਿਤ ਗਾਇਆ ਕਰਾਂਗਾ ਤੇ ਦੋਸਤੋ ਜਦੋਂ ਉਸਨੇ ਇੱਕ ਹਾਲ ਹੀ ਪੋਸਟ ਪਾਈ ਹੈ ਤੇ ਤੁਸੀਂ ਇਸ ਦਾ ਟਾਈਟਲ ਦੇਖੋ ਈਸਾ ਜੱਟ ਤੇ ਦੋਸਤੋ ਇਸ ਹੇਠ ਫਿਰ ਕਮੈਂਟ ਵੀ ਆਉਣੇ ਸਨ ਕਿ ਤੈਨੂੰ ਸਿੱਧੂ ਮੂਸੇਵਾਲੇ ਦੀ ਯਾਦ ਆ ਰਹੀ ਹੈ ਤੂੰ ਸਿੱਧੂ ਮੂਸੇਵਾਲੇ ਨਾਲ ਦੁਬਾਰਾ ਕੰਮ ਕਰ ਸਕਦਾ ਹੈ ਤੇ ਦੋਸਤੋ ਤੁਸੀਂ ਇਹ ਵੀ ਦੇਖ ਲਵੋ ਸਿੱਧੂ ਮੂਸੇਵਾਲੇ ਨੇ ਬਿਗ ਬਨ ਨੂੰ ਤਾਂ ਬਲੌਕ ਕੀਤਾ ਹੋਇਆ ਹੈ ਪਰ ਸਨੀ ਮਲਟਨ ਨੂੰ ਅਨਬਲੌਕ ਕਰ ਦਿੱਤਾ ਹੈ ਸਨੀ ਮਲਟਨ ਸਿੱਧੂ ਮੂਸੇਵਾਲੇ ਨੂੰ ਫੋਲੋ ਵੀ ਕਰਨ ਲੱਗ ਗਿਆ ਹੈ ਤੇ ਇੱਥੋਂ ਤੱਕ ਕਿ ਉਸ ਦੀਆਂ ਪੋਸਟਾਂ ਹਿਟ ਕਮੈਂਟ ਵੀ ਕਰ ਰਿਹਾ ਹੈ ਸੋ ਦੋਸਤੋ ਇਸ ਬਾਰੇ ਵੀ ਫੈਨ ਥੋੜੇ ਜਿਹੇ ਕਨਫਿਊਜ਼ ਨੇ ਕਿ ਆਖਰ ਕਿਉਂ ਸਿੱਧੂ ਮੂਸੇਵਾਲੇ ਨੇ ਬਿਗ ਬਨ ਨੂੰ ਤਾਂ ਬਲੌਕ ਹੀ ਰੱਖਿਆ ਹੋਇਆ ਹੈ ਸਨੀ ਮਲਟਨ ਨੂੰ ਕਿਉਂ ਅਨਬਲੌਕ ਕਰ ਦਿੱਤਾ ਸੋ ਦੋਸਤੋ ਇਸ ਬਾਰੇ ਵੀ ਆਪਾਂ ਹੁਣ ਕੁਝ ਨਹੀਂ ਕਹਿ ਸਕਦੇ ਇਹ ਤਾਂ ਸਿੱਧੂ ਮੂਸੇਵਾਲਾ ਹੀ ਜਾਣਦਾ ਹੈ ਕਿ ਆਖਰ ਉਸ ਦੇ ਦਿਮਾਗ ਵਿੱਚ ਚੱਲ ਕੀ ਰਿਹਾ ਹੈ ਤੇ ਦੋਸਤੋ ਤੁਸੀਂ ਕੁਝ ਕੁ ਦਿਨ ਪਹਿਲਾਂ ਸਿੱਧੂ ਮੂਸੇਵਾਲੇ ਦੀ ਕਲਿੱਪ ਦੇਖੀ ਸੀ ਜਿਸ ਵਿੱਚ ਸਿੱਧੂ ਮੂਸੇਵਾਲਾ ਆਪਣੇ ਕਿਸੇ ਗਾਣੇ ਦੀ ਸ਼ੂਟਿੰਗ ਕਰ ਰਿਹਾ ਸੀ ਮੂਸਾ ਟੇਪ ਦਾ ਹੀ ਦੋਸਤੋ ਕੋਈ ਗਾਣਾ ਸੀ ਤੇ ਦੋਸਤੋ ਹੁਣ ਉਸ ਗਾਣੇ ਦੀ ਇੱਕ ਮਾਡਲ ਨੇ ਪੋਸਟ ਪਾਉਂਦੇ ਹੋਏ ਇਹ ਗੱਲ ਕਹੀ ਹੈ ਕਿ ਜਿਹੜਾ ਮੇਰਾ ਹੁਣ ਸਿੱਧੂ ਮੂਸੇਵਾਲੇ ਨਾਲ ਗਾਣਾ ਆ ਰਿਹਾ ਹੈ ਉਸ ਦੀ ਪੂਰੀ ਐਂਡ ਗੱਲਬਾਤ ਹੈ ਤੇ ਦੋਸਤੋ ਹੁਣ ਇਹ ਜਾਣਕਾਰੀ ਵੀ ਮਿਲੀ ਹੈ ਕਿ ਮਾਲਵਾ ਬਲੌਕ ਉਸ ਗਾਣੇ ਦੀ ਸ਼ੂਟਿੰਗ ਹੋ ਕੇ ਹਟੀ ਸੀ ਪਹਿਲਾਂ ਦੋਸਤੋ ਸ਼ੂਟਿੰਗ ਹੋਈ ਸੀ ਸਿੱਧੂ ਮੂਸੇਵਾਲਾ ਤੇ ਸਿਕੰਦਰ ਕਾਹਲੋਂ ਦੇ ਗਾਣੇ ਦੀ ਤੇ ਦੋਸਤੋ ਜਿਸ ਤੋਂ ਬਾਅਦ ਸ਼ੂਟਿੰਗ ਹੋਈ ਸੀ ਮਾਲਵਾ ਬਲੌਕ ਦੀ ਤੇ ਦੋਸਤੋ 25 ਦੇ 25 ਗਾਣੇ ਸਾਰੇ ਗਾਣਿਆਂ ਦੀ ਹੀ ਵੀਡੀਓ ਆ ਰਹੀ ਹੈ ਪਰ ਦੋਸਤੋ ਸਾਰੇ ਗਾਣੇ ਹਲੇ ਤੱਕ ਤਿਆਰ ਨਹੀਂ ਹੋਏ ਕੁਝ ਕੁ ਗਾਣਿਆਂ ਦੀਆਂ ਵੀਡੀਓ ਸ਼ੂਟਿੰਗ ਰਹਿੰਦੀਆਂ ਨੇ ਇਹ ਗੱਲ ਸਿੱਧੂ ਮੂਸੇਵਾਲੇ ਦੇ ਵੀਡੀਓ ਡਾਇਰੈਕਟਰ ਨੇ ਦੱਸੀ ਹੈ ਤੇ ਦੋਸਤੋ ਇੱਥੇ ਹੁਣ ਸਿੱਧੂ ਮੂਸੇਵਾਲਾ ਤੇ ਸਾਰਾ ਗੁਰਪਾਲ ਜੋ ਉਹਨਾਂ ਦਾ ਗਾਣਾ ਪਿਛਲੇ ਸਾਲ ਰਿਕਾਰਡ ਹੋਇਆ ਸੀ ਸ਼ੂਟਿੰਗ ਹੋਈ ਸੀ ਉਸ ਬਾਰੇ ਅਸੀਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣਾ ਚਾਹਾਂਗੇ ਸਾਰਾ ਗੁਰਪਾਲ ਨੂੰ ਕੱਲ ਆਪਣੇ ਇੰਸਟਾਗ੍ਰਾਮ ਕਿਊਐਨ ਵਿੱਚ ਇਹ ਪੁੱਛਿਆ ਗਿਆ ਸੀ ਕਿ ਤੁਸੀਂ ਮੂਸਾ ਟੇਪ ਲਈ ਕਿੰਨੇ ਕੁ ਜ਼ਿਆਦਾ ਐਕਸਾਈਟਡ ਹੋ ਤੇ ਦੋਸਤੋ 24 ਘੰਟੇ ਹੋ ਗਏ ਉਹ ਸਟੋਰੀ ਤਾਂ ਚਲੀ ਗਈ ਪਰ ਤੁਹਾਨੂੰ ਇਹ ਦੱਸ ਦਈਏ ਕਿ ਉਸ ਸਟੋਰੀ ਦਾ ਜਵਾਬ ਦਿੰਦੇ ਹੋਏ ਸਾਰਾ ਗੁਰਪਾਲ ਨੇ ਇਹ ਗੱਲ ਕਹੀ ਸੀ ਕਿ ਮੈਂ ਵੀ ਮੂਸਾ ਟੇਪ ਲਈ ਬਹੁਤ ਜ਼ਿਆਦਾ ਐਕਸਾਈਟਡ ਹਾਂ ਤੇ ਦੋਸਤੋ ਜੋ ਇਹਨਾਂ ਦਾ ਗਾਣਾ ਸ਼ੂਟ ਹੋਇਆ ਸੀ ਸਿੱਧੂ ਮੂਸੇਵਾਲਾ ਤੇ ਸਾਰਾ ਗੁਰਪਾਲ ਡਾਇਰੈਕਟਰ ਨੇ ਇੱਕ ਸ਼ਾਰਟ ਕਲਿੱਪ ਵੀ ਦਿਖਾਈ ਸੀ ਇਹਨਾਂ ਦੋਨਾਂ ਦੇ ਗਾਣੇ ਦੀ ਉਹ ਗਾਣਾ ਸਿੱਧੂ ਮੂਸੇਵਾਲੇ ਦੀ ਐਲਬਮ 'ਚ ਹੈ ਇਹ ਗੱਲ 100% ਕਨਫਰਮ ਹੈ ਬੇਸ਼ੱਕ ਦੋਸਤੋ ਸਿੱਧੂ ਮੂਸੇਵਾਲੇ ਨੇ ਉਸ ਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਪਰ ਦੋਸਤੋ ਜੋ ਸਿੱਧੂ ਮੂਸੇਵਾਲੇ ਨੇ ਗਾਣੇ ਛੱਡ ਦਿੱਤੇ ਹਨ ਵਿੱਚ ਵਿਚਾਲੇ ਉਹਨਾਂ ਵਿੱਚ ਸਿੱਧੂ ਤੇ ਸਾਰਾ ਗੁਰਪਾਲ ਵਾਲਾ ਗਾਣਾ ਹੈ ਜੇਲ੍ਹ ਗਾਣਾ ਵੀ ਉਸ ਵਿੱਚ ਦੱਸਿਆ ਜਾ ਰਿਹਾ ਹੈ ਕਾਲੀ ਹੁੱਡੀ ਗਾਣਾ ਵੀ ਉਸ ਵਿੱਚ ਦੱਸਿਆ ਜਾ ਰਿਹਾ ਹੈ ਪਰ ਦੋਸਤੋ ਉਦੋਂ ਤੱਕ ਆਪਾਂ ਕਨਫਰਮ ਨਹੀਂ ਕਰ ਸਕਦੇ ਜਦੋਂ ਤੱਕ ਸਿੱਧੂ ਮੂਸੇਵਾਲਾ ਇਹਨਾਂ ਬਾਰੇ ਕੋਈ ਵੀ ਜ਼ਿਕਰ ਨਹੀਂ ਕਰਦਾ ਨਾ ਹੀ ਦੋਸਤੋ ਸਿੱਧੂ ਮੂਸੇਵਾਲੇ ਦੀ ਅਫੀਸ਼ੀਅਲ ਟੀਮ ਗੋਲਡ ਮੀਡੀਆ ਇਸ ਬਾਰੇ ਦੱਸ ਰਹੀ ਹੈ ਬਹੁਤ ਸਾਰੇ ਫੈਨਾਂ ਦੇ ਉਹਨਾਂ ਨੂੰ ਮੈਸੇਜ ਆ ਰਹੇ ਹਨ ਕਿ ਹੁਣ ਤਾਂ 25 ਟਰੈਕ ਦੇ ਪੋਸਟਰ ਵੀ ਪੂਰੇ ਹੋ ਗਏ ਕੁਝ ਕੁ ਗਾਣਿਆਂ ਨੂੰ ਛੱਡ ਕੇ ਪਰ ਹਾਲੇ ਤੱਕ ਇਹ ਨਹੀਂ ਕਨਫਰਮ ਹੋਇਆ ਕਿ ਆਖਰ ਕਦੋਂ ਆਉਣੀ ਹੈ ਸਿੱਧੂ ਮੂਸੇਵਾਲੇ ਦੀ ਐਲਬਮ ਤੇ ਦੋਸਤੋ ਅੱਜ ਵੀ ਸਿੱਧੂ ਮੂਸੇਵਾਲੇ ਦੇ ਕਿਸੇ ਗਾਣੇ ਦੀ ਸ਼ੂਟਿੰਗ ਹੋ ਰਹੀ ਸੀ ਤੇ ਦੋਸਤੋ ਹੁਣ ਤਾਂ ਇਹੀ ਲੱਗ ਰਿਹਾ ਹੈ ਕਿ ਇਹ ਹਫ਼ਤੇ ਤਾਂ ਸਿੱਧੂ ਮੂਸੇਵਾਲੇ ਦੀ ਐਲਬਮ ਆਉਣੀ ਨਾਮੁਮਕਿਨ ਹੀ ਲੱਗਦੀ ਹੈ ਪਰ ਇਸੇ ਮਹੀਨੇ ਹੀ ਸਿੱਧੂ ਮੂਸੇਵਾਲੇ ਦੀ ਐਲਬਮ ਦਾ ਕੋਈ ਗਾਣਾ ਆ ਜਾਵੇਗਾ ਇੰਨੀ ਕੁ ਤਾਂ ਉਮੀਦ ਸਾਰੇ ਫੈਨ ਕਰ ਸਕਦੇ ਹਨ ਪਰ ਦੋਸਤੋ ਸਿੱਧੂ ਮੂਸੇਵਾਲੇ ਦੇ ਮੂਡ ਤੇ ਡਿਪੈਂਡ ਹੈ ਕਿ ਆਖਰ ਉਹ ਕਰਨ ਕੀ ਵਾਲਾ ਹੈ ਕੀ ਫੈਨਾਂ ਲਈ ਸਰਪ੍ਰਾਈਜ਼ ਦੇਣ ਵਾਲਾ ਹੈ ਤੇ ਦੋਸਤੋ ਹਾਲੀਵੁੱਡ ਦੇ ਡਰੇਕ ਨਾਲ ਵੀ ਕਲੈਬ ਦੱਸੀ ਜਾ ਰਹੀ ਸੀ 25ਵਾਂ ਗਾਣਾ ਦੱਸਿਆ ਜਾ ਰਿਹਾ ਸੀ ਪਰ ਦੋਸਤੋ ਉਹ ਵੀ ਇੱਕ ਤਰ੍ਹਾਂ ਦੀ ਅਫਵਾਹ ਹੀ ਸੀ ਤੇ ਦੋਸਤੋ ਅਖੀਰ ਤੇ ਅਸੀਂ ਸਿੱਧੂ ਮੂਸੇਵਾਲੇ ਦੀ ਐਲਬਮ ਨਾਲ ਜੋ ਰਿਕਾਰਡ ਤੋੜੇ ਹਨ ਪਹਿਲਾਂ ਵੀ ਇਸ ਦਾ ਅਸੀਂ ਕਾਫੀ ਵਾਰ ਜ਼ਿਕਰ ਕਰ ਚੁੱਕੇ ਹਾਂ ਇੱਕ ਵਾਰੀ ਫਿਰ ਕਰਨਾ ਚਾਹਾਂਗੇ ਤੇ ਦੋਸਤੋ ਸਪੋਟੀਫਾਈ ਜਿਸ ਦੀ ਕਿ ਸਿੱਧੂ ਮੂਸੇਵਾਲੇ ਨੇ ਪ੍ਰੋਮੋਸ਼ਨ ਵੀ ਕੀਤੀ ਸੀ ਹਾਲਾਂਕਿ ਦੋਸਤੋ ਜਦੋਂ ਸਿੱਧੂ ਮੂਸੇਵਾਲੇ ਨੇ ਆਪਣੇ ਇੰਸਟਾਗ੍ਰਾਮ ਪੋਸਟ ਤੋਂ ਸਾਰੀਆਂ ਪੋਸਟਾਂ ਡਿਲੀਟ ਕੀਤੀਆਂ ਉਦੋਂ ਉਹ ਪੋਸਟ ਵੀ ਡਿਲੀਟ ਹੋ ਗਈ ਤੇ ਦੋਸਤੋ ਸਪੋਟੀਫਾਈ ਵਾਲੇ ਵੀ ਇਸ ਲਈ ਬਹੁਤ ਜ਼ਿਆਦਾ ਐਕਸਾਈਟਡ ਨੇ ਤੇ ਦੋਸਤੋ ਉਹ ਹੈਸ਼ਟੈਗ ਚਲਾ ਰਹੇ ਹਨ ਮੂਸਾ ਟੇਪ ਐਲਬਮ ਦਾ ਕਹਿਣ ਦਾ ਮਤਲਬ ਦੋਸਤੋ ਸਪੋਟੀਫਾਈ ਵਾਲੇ ਵੀ ਪ੍ਰੋਮੋਸ਼ਨ ਕਰ ਰਹੇ ਹਨ ਸਿੱਧੂ ਮੂਸੇਵਾਲੇ ਦੀ ਐਲਬਮ ਦੀ ਤੇ ਦੋਸਤੋ ਹੋਰ ਵੀ ਬਹੁਤ ਸਾਰੇ ਐਪ ਨੇ ਐਪਲ 뮤직 ਜਿਨ੍ਹਾਂ ਤੇ ਕਿ ਪੈਸੇ ਦੇ ਕੇ ਗਾਣੇ ਸੁਣੇ ਜਾ ਰਹੇ ਨੇ ਹੁਣ ਦੋਸਤੋ ਇਹ ਗੱਲ ਦੇਖਣੀ ਹੋਵੇਗੀ ਕਿ ਐਪਲ 뮤직 ਤੇ ਸਿੱਧੂ ਮੂਸੇਵਾਲੇ ਦੀ ਇਹ ਐਲਬਮ ਕੀ ਰਿਕਾਰਡ ਬਣਾਉਂਦੀ ਹੈ ਹੋਰ ਵੀ ਬਹੁਤ ਸਾਰੇ ਪਲੇਟਫਾਰਮਸ ਨੇ ਸਪੋਟੀਫਾਈ ਤੇ ਵੀ ਦੋਸਤੋ ਵੱਖਰਾ ਰਿਕਾਰਡ ਬਣਾਵੇਗੀ ਇੰਨੀ ਗੱਲ ਤਾਂ ਕਹੀ ਜਾ ਸਕਦੀ ਹੈ ਜਿਸ ਹਿਸਾਬ ਨਾਲ ਸਿੱਧੂ ਮੂਸੇਵਾਲੇ ਨੇ ਖੁਦ ਹੀ ਆਪਣੀ ਐਲਬਮ ਦੀ ਹਾਈਪ ਕੀਤੀ ਹੈ ਇਦਾਂ ਲੱਗਦਾ ਰਿਹਾ ਹੈ ਕਿ ਇਹਨਾਂ ਦੇ ਇੱਕ ਵੱਖਰਾ ਰਿਕਾਰਡ ਹੀ ਕਾਇਮ ਹੋਵੇਗਾ ਪਰ ਦੋਸਤੋ ਰਿਕਾਰਡ ਤਾਂ ਕਾਇਮ ਉਦੋਂ ਹੀ ਹੋਵੇਗਾ ਜਦੋਂ ਸਿੱਧੂ ਮੂਸੇਵਾਲੇ ਦੀ ਐਲਬਮ ਆਵੇਗੀ ਪਰ ਕਿਸੇ ਨੂੰ ਨਹੀਂ ਪਤਾ ਕਿ ਆਖਰ ਕਦੋਂ ਆਉਣੀ ਹੈ ਸਿੱਧੂ ਮੂਸੇਵਾਲੇ ਦੀ ਐਲਬਮ ਤੇ ਦੋਸਤੋ ਜੇ ਤੁਸੀਂ ਵੀ ਆਪਣੀ ਕੋਈ ਵੀਡੀਓ ਜਾਂ